हाँ जी सत श्रीकाल जी सारिआं नूं ते लो जी स्वागत आई अज दी अपनी एक होर वीडियो दे विच। हाँ जी वीडियो दी शुरुआत हुंदी अपनी अज तकरीबन 5:30 बजे तो काफ़ी लेट वीडियो शुरू कर रहा मैं ते रीज़न हुंदा कोई नहीं गा सिर्फ इदा ही सवेर दे कुछ जिदा कल वाले वीडियो एडिट कर दिया सी उस तो बाद अपलोड करने काफ़ी टाइम लग गया नैटवर्क की प्रॉब्लम चल रही है पता नहीं की दिक्कत है कुछ आ कल दी नेरी बहुत ज़्यादा रात बहुत तेज नेरी आई सी तो थोड़ा जहा मीह वाला मौसम भी सीगा पर हुण तो चलो धुप निकली हुई है हवा तो अजे भी भग रही है पर धुप हैगी बदल है नहीं गा तो इस करके उधर ही लगे रहे फिर मैं कुछ मैच लाले पबजी दे उन्दे लग गया उस तो बाद हुण फ्री होके हुण उत्ते आया वा तो मैनू याद आया भी इधर भी अपना काम हैगा करने वाला जे तो ट्राली नूं रंग करना है तो वो मैं छोटे नूं कहता थले आवाज मारती वह कहिंदा मैं आ जाना हुणे तो उस तो पहला आपां अपना कैमरा सैटअप कर लेने आ ओसमो ते करदे आ शूट चलो एक कैमरा आपां कर लिया सैट अपना किधर गया ओसमो इंदा भी थोड़ा वेखना पैना चार्जिंग करके ते आ शूट करन तो बाद फिर शाम नूं वेखांगे शाम ते होएगी वैसे वेखांगे आपां साइकल ते चलांगे काफ़ी टाइम हो गया गए नहीं गए ट्राली दे फिर सारे स्टिकर वगैरह बनाने पैणगे हुण मेरी सलाह 3D प्रिंट करन दी इहदे वास्ते क्योंकि बाजार ते जाया नहीं जाना बंद है ते 3D फिर प्रिंट ही करना पऊगा क्योंकि होर तो इहदे लई स्टिकर बनने नहीं गए मेरी सलाह एक बार गल्लां नाम वगैरह दे जिदा प्रिंटर च अपने अक्षर प्रिंट हो जाएंगे ए बी सी डी जिहड़ा मर्जी कर लो वो मैं वेना कोई जगाड़ लाके इदा का जो माड़ा मोटा ही करांगे उस तो बाद फिर बाद चो तैयार करा के लियावांगे फिलहाल काम शुरू हो गया थले गट्टा बिछा लिया स्पैशल इन्हें क्योंकि रंग रूंग थले डुल जूगा फिर इतने मैट तो डुलूगा फायदा नहीं कोई इस करके मैं गट्टा बिछा लिया थले तो कैमरा मैं सैटअप कर देना पखा भी चला देना तो उस तो बाद फिर मिलता मैं तुहानू ठीक है ना रंग रूंग इहनू हो जांदा मैं ਅਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਚੱਲਾਂਗਾ ਆਪਾਂ ਸ਼ਾਮ ਨੂੰ ਸਾਈਕਲ 'ਤੇ ਹਵਾ ਉਵਾ ਭਰਦੇ ਹਾਂ ਅਤੇ ਫਿਰ ਸਿੱਧਾ ਪਹਿਲੀ ਗੱਲ ਤੁਹਾਨੂੰ ਸਾਈਕਲ 'ਤੇ ਮਿਲਦਾ ਉੱਥੇ ਕਰਾਂਗੇ ਆਪਾਂ ਗੱਲ ਸਾਰੀ ਫਿਰ ਠੀਕ ਹੈ ਜੀ ਲਓ ਜੀ ਆਪਣੀ ਲੂਣਾ ਰੇਡੀ ਹੈ ਬਿਲਕੁਲ ਟਾਇਰਾਂ 'ਚ ਹਵਾ ਵੇਲੋ ਹਜੇ ਤੱਕ ਨਹੀਂ ਘਟੀ ਉੱਦਣ ਦੀ ਚਲਾਈ ਨਹੀਂ ਗੀ ਮੈਂ ਅਤੇ ਹੈ ਓਕੇ ਆ ਫਿਲਹਾਲ ਚਲੋ ਆਪਾਂ ਚੱਲਦੇ ਹਾਂ ਉਹ ਸਾਹਮਣੇ ਸੜਕ 'ਤੇ ਜਿੱਥੇ ਚੱਲ ਰਹੀ ਆਪਣੀ ਮਸ਼ੀਨ ਜਿੱਦਾਂ ਕਿ ਮੈਂ ਕਿਹਾ ਸੀਗਾ ਪਿਛਲੀਆਂ ਵੀਡੀਓ 'ਚ ਕਿ ਤੁਹਾਨੂੰ ਵਿਖਾਵਾਂਗੇ ਅਤੇ ਮੈਨੂੰ ਲੱਗਦਾ ਹੁਣ ਫਿਨਿਸ਼ਿੰਗ ਦੇਣ ਦੀ ਫਾਈਨਲ ਟੱਚਅਪ ਹੋ ਰਿਹਾ ਆਪਣੀ ਸੜਕ ਨੂੰ ਸੜਕ ਬਣ ਗਈ ਹੁਣ ਓਕੇ ਆਪਣੀ ਪੱਕੀ ਚੱਚੂ ਜਾਨ ਚੱਲਿਆ ਦੁੱਧ ਪਾਉਣ ਠੋਬਰੀਆਂ ਚਲੋ ਆਪਾਂ ਥੋੜ੍ਹੀ ਜਿਹੀ ਹੁੰਡੀਆਂ ਛੁੱਟੀਆਂ ਲੈ ਕੇ ਆਉਂਦੇ ਹਾਂ A few moments later छोटा चला दुध पान हम दुध पा के आऊगा फिर थंबनेल खिंचा जाना कदों आ जाएगा छेती आया यार पिछले टायर च मैनू सही लगन दी सी छोटा कहना पिछले टायर च हवा घट है मैनू तो ओके लगी बिल्कुल
लूना अपनी खड़ चुकी है, ओके आ, इंदा भी करते हैं बंदोबस्त। एक दो गेयर मैनू लब्भे सीगे लाउण वास्ते, पर ना इत्थे नवां ही जुगाड़ कोई ना कोई लाउणा पैणा है, मैनूं सूत आउणी। मैं सोचण दिया वा सारा कुछ ही, पर अजे नहीं सूत आउंदा कम्म, बाकी जदों लाया फिर तगड़ा ही जुगाड़ लावांगे आपां, बैटरी वाला भी मोटर फिट करांगे। फिलहाल चलते हैं उत्ते। ਉਹ ਜੀ ਆ ਗਏ ਆਪਾਂ ਆਪਣੇ ਰੂਮ 'ਚ। ਮੈਂ ਇੱਥੇ ਨਾ ਮਾਸਕ 'ਤੇ ਲਾ ਰਿਹਾ ਸੀਗਾ ਗੁੱਦ, ਮੈਂ ਮਾਸਕ ਲਾ ਕੇ ਆਇਆ ਸੀ ਨਾ, ਇੱਦਾਂ ਨੱਕ 'ਤੇ ਵੱਜਦਾ ਹੈ ਅਤੇ ਕਰਿਆ ਗੁੱਦ ਪਈ ਸੀ ਮੇਰੇ ਕੋਲ, ਮੈਂ ਕਿਹਾ ਮਾਸਕ ਸੈੱਟ ਕਰਦੇ ਹਾਂ, ਅਤੇ ਹਜੇ ਮੈਂ ਮਾਸਕ 'ਤੇ ਗੁੱਦ ਲਾ ਰਿਹਾ ਵਾਂ ਆਹੋ, ਠੀਕ ਹੈ। ਅਤੇ ਉਸਦੇ ਨਾਲ ਹੀ ਮੈਂ ਇੱਥੇ ਮਾਈਕ ਵੀ ਹੁਣ ਲਾਤਾ ਹੈ ਵਿੱਚ ਇਹਦੇ ਵਿਖਦਾ, ਅਤੇ ਹਾਂ ਆ ਰਿਹਾ ਵੇਖੋ, ਬਿਲਕੁਲ ਲਾਗੇ ਲਾਤਾ ਮੂੰਹ ਦੇ ਦਿੱਤਾ ਕਿ ਆਵਾਜ਼ ਸਹੀ ਆਵੇ। ਪਰ ਮੈਂ ਹੁਣ ਚੈੱਕ ਕੀਤਾ ਆਪਾਂ ਜਿਹੜਾ ਮੈਂ ਸ਼ੂਟ ਕਰਕੇ ਆਇਆ ਸਾਈਕਲ 'ਤੇ, ਮੈਂ ਉਹ ਵੀ ਸੁਣ ਰਿਹਾ ਸੀ ਹੁਣ ਅਜੇ, ਅਤੇ ਉਹ ਮੈਂ ਚੈੱਕ ਕੀਤਾ ਨਾ, ਜਿੱਦਾਂ ਮੂੰਹ ਦੇ ਕਾਫੀ ਲਾਗੇ ਆ ਮਾਈਕ, ਅਤੇ ਮਾਈਕ ਦੇ ਉੱਤੇ ਕੋਈ ਫਿਲਟਰ ਵੀ ਨਹੀਂ ਲੱਗਾ ਹੋਇਆ, ਅਤੇ ਨਾ ਮੂੰਹ ਜਿੱਦਾਂ ਮੈਂ ਸਾਹ ਵੀ ਥੋੜ੍ਹਾ ਜਿਹਾ ਲੈਣਾ ਨਾ, ਅਤੇ ਉਹ ਵੀ ਰਿਕਾਰਡ ਹੁੰਦਾ ਵਿੱਚ, ਅਤੇ ਇਸ ਕਰਕੇ ਜ਼ਿਆਦਾ ਲੱਗੇ ਆ, ਇਹਦਾ ਹੱਲ ਕਰਨਾ ਪੈਣਾ ਮੇਰੀ ਸਲਾਹ। ਦੋਵਾਂ ਪਾਸੇ ਨਾ ਇਹਦੇ ਗੁੱਦ ਲਾ ਦੇਣਾ ਵਾ ਇੱਦਾਂ ਦਾ ਫੋਮ ਟਾਈਪ, ਅਤੇ ਆਹ ਜਿਹੜਾ ਫੋਮ ਤਾਂ ਕਿ ਜਿਹੜੀ ਹਵਾ ਹੈ ਜਾਂ ਜਿੱਦਾਂ ਮੈਂ ਸਾਹ ਲੈਂਦਾ ਇੰਨੀ ਕਲੋਜ਼ ਜਿਹੜਾ ਹੈ ਰਿਕਾਰਡ ਨਾ ਕਰੇ। ਜਾਂ ਫਿਰ ਮੈਂ ਟਰਾਈ ਕਰਾਂਗਾ ਕੈਮਰੇ ਸੈਟਿੰਗ, ਮੇ ਬੀ ਕੈਮਰੇ ਦੇ ਵਿੱਚ ਨੋਇਜ਼ ਰਿਡਕਸ਼ਨ ਦਾ ਆਪਸ਼ਨ ਹੈਗਾ ਹੈ, ਪਰ ਉਹ ਆਪਸ਼ਨ ਮੇ ਬੀ ਉਦੋਂ ਹੀ ਕੰਮ ਕਰਦਾ ਜਦੋਂ ਕੈਮਰੇ ਦਾ ਮਾਈਕ ਚਾਲੂ ਹੁੰਦਾ। ਆਪਾਂ ਐਕਸਟਰਨਲ ਮਾਈਕ ਲਾਇਆ ਨਾ ਅੱਡ, ਅਤੇ ਮੇ ਬੀ ਇਹਦੇ ਵਿੱਚ ਜਿਹੜਾ ਨੋਇਜ਼ ਰਿਡਕਸ਼ਨ ਵਾਲਾ ਕੰਮ ਨਹੀਂ ਕਰਦਾ, ਪਰ ਫਿਰ ਵੀ ਚਲੋ ਮੈਂ ਟਰਾਈ ਕਰਕੇ ਵੇਖਾਂਗਾ। ਅਤੇ ਵੇਖੋ ਜਿਵੇਂ ਆਹ ਅਡੈਪਟਰ ਲਾ ਕੇ ਕਰਦੇ ਹਾਂ, ਅਡੈਪਟਰ ਮੈਂ ਪਹਿਲਾਂ ਦੱਸ ਚੁੱਕਿਆ ਵੀਡੀਓ 'ਚ, ਅਡੈਪਟਰ ਮੰਗਵਾਇਆ ਸੀ ਆਪਾਂ ਇਹਦੇ ਲਈ, ਅਤੇ ਅੱਗੇ ਨਾਲੋਂ ਤਾਂ ਫਰਕ ਪਿਆ ਹੈ ਪਰ ਇੰਨਾ ਜ਼ਿਆਦਾ ਨਹੀਂ ਗਾ। ਅਸਲ 'ਚ ਨਾ ਮੋਟਰ ਬਲੋਗਿੰਗ 'ਤੇ ਕਾਮਯਾਬ ਹੈ, ਜਦੋਂ ਅੱਗੋਂ ਹਵਾ ਵੱਜਦੀ ਹੈ ਜਾਂ ਤੇਜ਼ ਹੈ ਉਦੋਂ ਗੱਲ ਕਰਨੀ ਸਹੀ ਰਹਿੰਦੀ ਹੈ। ਉਂਝ ਜਿੱਦਾਂ ਨੋਰਮਲੀ ਆਪਾਂ ਸਾਈਕਲ 'ਤੇ ਕਰਦੇ ਹਾਂ, ਠੀਕ ਹੈ, ਤੁਸੀਂ ਪੁਰਾਣੀਆਂ ਵੀਡੀਓ ਵੇਖ ਲਿਓ ਮੇਰੀਆਂ, ਉਹਦੇ 'ਚ ਮੈਂ ਮਾਈਕ ਨਹੀਂ ਸੀ ਯੂਜ਼ ਕੀਤਾ, ਉਹਦੇ 'ਚ ਵੀ ਆਡੀਓ ਬਹੁਤ ਵਧੀਆ ਆਈ ਸੀ, ਪਰ ਇਹਦੇ ਵਿੱਚ ਆਡੀਓ ਇੰਨੀ ਜ਼ਿਆਦਾ ਖਾਸ ਨਹੀਂ ਆਈ। ਬਾਕੀ ਫਿਰ ਵੀ ਮੈਂ ਟਰਾਈ ਕਰਾਂਗਾ ਸਾਰੀਆਂ ਕਲਿੱਪਾਂ ਐਡ ਕਰਨ ਦੀ ਵਿੱਚ, ਵੀ ਜਿੱਥੇ ਜ਼ਿਆਦਾ ਵੋਇਸ ਆ ਇੱਦਾਂ ਦਾ ਕੁਛ ਹੈ ਉਹ ਮੈਂ ਕੱਟ ਦਾਂਗਾ। ਅਤੇ ਉਹ ਮੈਂ ਕਰ ਰਿਹਾ ਸੀ ਫਿਲਹਾਲ ਉਹੀ ਸੈੱਟ, ਆਹ ਫੋਮ ਫਾਰਮ ਜੀ ਲਾ ਕੇ ਮੈਂ ਕਿਹਾ ਤਿਆਰ ਕਰਦਾ ਮੋਟਰ ਵਲੋਗਿੰਗ ਲਈ, ਕਿਉਂਕਿ ਬਹੁਤ ਜਲਦੀ ਚੱਕਾਂਗੇ ਬੁਲਟ ਆਪਾਂ ਅਤੇ ਜਾਵਾਂ ਕਿਤੇ, ਕਿਉਂਕਿ ਇੱਥੇ ਘਰ ਬੈਠੇ ਸਰਨਾ ਨੀਗਾ, ਵੀ ਫਿਰ ਤੁਰ ਕੇ ਆਉਂਦੇ ਹਾਂ ਬਾਹਰ, ਮੈਂ ਵੀ ਐਲਾਂ ਬਾਅਦ ਜਾਂ ਤਲਵਾੜੇ ਚੱਲਾਂਗੇ, ਅਤੇ ਨਾਲੇ ਤੁਹਾਨੂੰ ਨਵਾਂ ਮਾਈਕ ਫਿਰ ਉੱਥੇ ਟੈਸਟ ਕਰਾਵਾਂ ਚੰਗੀ ਤਰ੍ਹਾਂ। ਅਤੇ ਪੇਂਟਰ ਸਾਹਿਬ ਆ ਖੜ੍ਹੇ ਨੇ, ਅਤੇ ਆਹ ਟਰਾਲੀ ਵੇਖ ਲਓ ਤੁਸੀਂ, ਫਸਟ ਲੁੱਕ ਵੇਖ ਲਓ ਦੂਰੋਂ ਇੱਦਾਂ ਦੀ। ਇਹ ਕਲਰ ਰੰਗ ਜਿਹੜਾ ਪੂਰਾ ਨਹੀਂ ਹੋਇਆ ਅਜੇ, ਜਿੱਦਾਂ ਕਿ ਇਹ ਪਤਲੀ ਲੇਅਰ ਹੈ, ਹਜੇ ਰੰਗ ਪੂਰਾ ਚੜਿਆ ਨਹੀਂ ਇਹਦੇ ਉੱਤੇ, ਹਜੇ ਇਹਨੂੰ ਕੱਲ੍ਹ ਦੀ ਧੁੱਪ ਲਵਾ ਕੇ ਅਤੇ ਕੱਲ੍ਹ ਸ਼ਾਮ ਨੂੰ ਮੇ ਵੀ ਜਾ ਕੇ ਦੂਜਾ ਰੰਗ ਹੋਊਗਾ। ਅਤੇ ਬਸ ਰੰਗ ਮਾਰਤਾ ਫਸਟ ਲੇਅਰ, ਜਿਹੜੇ ਆਪਣੇ ਨਵੇਂ ਰੰਗ ਦੀ ਫਸਟ ਲੇਅਰ ਮਾਰਤੀ ਹੈ ਮੈਂ, ਅਤੇ ਸੈਕਿੰਡ ਲੇਅਰ ਹੁਣ ਸਵੇਰੇ ਮਾਰਾਂਗੇ, ਸੁੱਕਣ ਤੋਂ ਬਾਅਦ ਮੈਂ ਪੱਖਾ ਚਲਾਉਂਦਾ ਹਵਾ ਲੱਗਦੀ ਹੈ ਇਹ ਸੁੱਕੂਗਾ, ਫਿਰ ਨਾਲੇ ਕੁਛ ਸੋਚਦੇ ਹਾਂ ਸਟੀਕਰ ਬਾਰੇ ਵੀ, ਕਿਉਂਕਿ ਆਪਣੇ ਕੰਪਿਊਟਰ ਦੀ ਵਿੰਡੋ ਨਹੀਂ ਹੋਈ ਅਜੇ, ਅਤੇ ਮੇ ਬੀ ਮੈਂ ਟਰਾਈ ਕਰਾਂਗਾ ਕਿ ਕੁਛ ਆਪਾਂ ਪ੍ਰਿੰਟ ਕਰ ਸਕੀਏ, ਕਿਉਂਕਿ ਸਟੀਕਰ ਤਾਂ ਆਪਾਂ ਨੂੰ ਮਿਲਣੇ ਨਹੀਂਗੇ, ਮੇਰੀ ਸਲਾਹ ਇਹ ਪ੍ਰਿੰਟਰ ਨਾਲ ਹੀ ਅੱਖਰ ਪ੍ਰਿੰਟ ਕਰਨ ਦੀ। ਬਾਕੀ ਉਹ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਮੈਂ ਦੱਸਦਾ ਹਾਂ, ਅਤੇ ਟਰਾਈ ਕਰਾਂ ਕੰਪਿਊਟਰ 'ਤੇ ਮਾਰਾਂ ਮੱਥਾ, ਨਹੀਂ ਤਾਂ ਵਿੰਡੋ ਹੀ ਦੀ ਕਰਾਉਂਦੇ ਹਾਂ ਸਵੇਰੇ, ਵਿੰਡੋ ਦਾ ਕੋਈ ਨਾ ਕੋਈ ਜੁਗਾੜ ਕਰਦੇ ਹਾਂ, ਠੀਕ ਹੈ। ਅਤੇ ਫਿਲਹਾਲ ਹੋਰ ਤਾਂ ਹੁਣ ਕੋਈ ਕੰਮ ਨਹੀਂ ਗਾ, ਮੈਂ ਵਿਆਹ ਹੀ ਵਿਹਨਾ ਵਾ, ਨਾਲੇ ਮੈਂ ਫੋਮ ਫਾਮ ਲਾ ਲੈਣਾ ਮਾਸਕ 'ਤੇ, ਅਤੇ ਟਰਾਲੀ ਬਾਹਰ ਲਿਜਾ ਕੇ ਆਪਾਂ ਥੰਬਨੇਲ ਖਿੱਚ ਲੈਂਦੇ ਹਾਂ, ਅਤੇ ਜਾਂ ਫਿਰ ਮੈਂ ਵਿਹਨਾ ਇੱਥੇ ਥੰਬਨੇਲ ਖਿੱਚ ਲਾਂਗੇ, ਬਾਕੀ ਤੁਹਾਨੂੰ ਪਤਾ ਲੱਗ ਜੂ ਕਿੱਥੇ ਥੰਬਨੇਲ ਖਿੱਚਿਆ, ਥੰਬਨੇਲ ਤੁਸੀਂ ਵੇਖ ਹੀ ਲਿਆਉਣਾ। ਅਤੇ ਆਪਾਂ ਜਿਹੜੀ ਵੀਡੀਓ ਕਰਦੇ ਹਾਂ ਐਂਡ ਆਪਣੀ, ਕਿ ਹੋਰ ਤਾਂ ਕੋਈ ਕੰਮ ਹੈ ਨਹੀਂ ਗਾ, ਹੁਣ ਟਰਾਲੀ ਨੂੰ ਖੇਡਦੇ ਹਾਂ, ਉਦੋਂ ਬਾਅਦ ਮੈਂ ਪ੍ਰੀਤ ਸ਼ੁਰੂ ਕਰਦਾ ਵਾਂ। ਦੇਖ ਲਓ ਜੀ ਬਾਹਰ ਆ ਗਏ, ਆਪਾਂ ਐਂਡ ਕਰਾਂਗੇ ਇੱਥੇ ਵੀਡੀਓ, ਮੇ ਬੀ ਇੱਥੇ ਹਵਾ ਵਗ ਰਹੀ ਹੈ, ਅਤੇ ਉਮੀਦ ਆ ਕਿ ਮਾਈਕ ਦੇ ਅੱਗੇ ਲੱਗੀ ਉਹ ਗੁੱਦ ਜੀ ਲੱਗੀ ਜਿਹੜੀ ਵਾਲ ਜੇ, ਉਹ ਕੁਛ ਤਾਂ ਹੈਲਪ ਕਰਨਗੇ ਹਵਾ ਦੀ ਆਵਾਜ਼ ਨੂੰ ਕੱਟਣ 'ਚ, ਨਹੀਂ ਤਾਂ ਫਿਰ ਆਪਾਂ ਫਿਲਟਰ 'ਤੇ ਲਾ ਹੀ ਲੈਣਾ। ਅਤੇ ਠੀਕ ਹੈ ਜੀ, ਅਤੇ ਫਿਲਹਾਲ ਆ ਵੇਖੋ ਸੈਟਅਪ ਦਾ ਵੀ ਹਾਲ ਵੇਖੋ ਬਹੁਤ ਬੁਰਾ, ਅਤੇ ਵੀਰਾਂ ਨੇ ਕਮੈਂਟ ਕੀਤੇ ਸੀ ਕਿ ਸੈਟਅਪ ਦੀਆਂ ਵੀਡੀਓ ਕਦੋਂ ਆਉਣਗੀਆਂ, ਅਤੇ ਬਹੁਤ ਜਲਦੀ ਆਉਣਗੀਆਂ ਵੀਡੀਓਜ਼, ਮੈਂ ਕਰਦਾ ਸਿਸਟਮ ਸੋਚਦਾ ਵੀ ਹੋਰ ਕੀ ਕੁਛ ਕਰਨਾ ਸੈਟਅਪ ਦੇ ਵਿੱਚ ਨਵਾਂ, ਅਤੇ ਉਹ ਆ ਜਾਣਗੀਆਂ ਵੀਡੀਓਜ਼ ਅੱਗੇ ਆਪਣੀਆਂ, ਠੀਕ ਹੈ। ਝੰਡਾ ਮੈਂ ਲਾ ਕੇ ਰੱਖਿਆ ਹੋਇਆ ਅੰਦਰ, ਕਿਉਂਕਿ ਰਾਤ ਹਨੇਰੀ ਬਹੁਤ ਤੇਜ਼ ਸੀਗੀ, ਅਤੇ ਮੈਂ ਕਿਹਾ ਝੰਡੇ ਨਾਲ ਡੰਡਾ ਵੀ ਉੱਡ ਜਾਣਾ, ਪਰ ਡੰਡਾ ਤਾਂ ਪਿਆ ਅਜੇ ਝੰਡਾ ਅੰਦਰ ਪਿਆ। ਅਤੇ ਡਿੱਗੀ 'ਚ ਆਪਾਂ ਪਾਣੀ ਭਰ ਕੇ ਰੱਖ ਦਿੰਦੇ ਹਾਂ ਡੇਲੀ ਦਾ ਡੇਲੀ, ਕਿਉਂਕਿ ਨਾ ਇੱਥੇ ਚਿੜੀਆਂ ਆਉਂਦੀਆਂ ਨੇ ਉਹ ਬੜੀਆਂ ਗੋਤੇ ਮਾਰਦੀਆਂ ਵਿੱਚ। ਮੈਂ ਟਰਾਈ ਕਰਾਂਗਾ ਕਿਸੇ ਦਿਨ ਨਾਲ ਸ਼ੂਟ ਕਰਨ ਦੀ ਕੋਸ਼ਿਸ਼ ਕਰਾਂਗਾ, ਮੇਰੇ ਇੱਥੇ ਬੈਠੇ ਹੋਏ ਚਿੜੀਆਂ ਆਉਂਦੀਆਂ ਟੁੱਬੀ ਮਾਰ ਕੇ ਬਾਹਰ ਜਾਂਦੀਆਂ, ਨਹੀਂ ਤਾਂ ਪਾਣੀ ਪੀਂਦੀਆਂ ਇੱਥੇ, ਇਸ ਕਰਕੇ ਸਵੇਰੇ ਟਾਈਮ ਨਾਲ ਹੀ ਮੋਟਰ ਚਲਾ ਕੇ ਆਪਾਂ ਡਿੱਗੀ ਭਰ ਦਿੰਦੇ ਹਾਂ। ਅਤੇ ਠੀਕ ਹੈ ਜੀ, ਅਤੇ ਬਸ ਵੀਡੀਓ ਇੱਥੋਂ ਤੱਕ ਕਿਸੇ ਆਈ ਦੀ ਆਪਣੀ,
ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਜਿਹੜੇ ਵੀਰ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਟਾਈਮ 'ਚ ਆਪਣੇ ਮੋਟਰ ਵਲੋਗ, ਡੇਲੀ ਵਲੋਗ, ਹਰ ਤਰ੍ਹਾਂ ਦੇ ਵਲੋਗ, ਹਰ ਤਰ੍ਹਾਂ ਦੀ ਵੀਡੀਓ ਇਸ ਚੈਨਲ 'ਤੇ ਆਉਂਦੀ ਰਹੂਗੀ। ਠੀਕ ਹੈ ਜੀ, ਓਕੇ, ਬਾਏ, ਟਾਟਾ।